मैं तो वर्त रखना सवेरे बाला ही चा आएगा मंजे ते मैं नहीं पिया देना पानी काम तो सारा ही मैं नमेड लिया सीगा सारे सफाइया सफुइया भी कर लिया सी क्यों साढ़े कड़ा कोई काम है ना कोई बुढ़ा ना बुढ़ी है सारा काम धंधा मैं टाइम नहीं नमेड़ लैनी हाँ हूँ मैं क्या वर्तां की तैयारी करी आँदी सी मैं हूँ भज के कपड़े फड़ के लियाई सी नवे कपड़े सियाने दिते सी ना मेरे मैं क्या वर्तां ते पाऊँ सवेरे वर्त रखना है मैं अच्छा अच्छा फिर तू तैयारी कर ली वर्त दी है झाड़ू मार ला दवा दवा चित जा नहीं ठीक दवा दवा झाड़ू झूड़ू मार के गोलियां लैके पैनी है बड़ा बुरा हाल हो पाया इतने कट्ठा जहा कर दिनी हूं तो वेहड़े च भी गंद वज्जा पै वेहड़े च भी मार ही दिनी हूँ जी तो नहीं करता गा गंद वज्जा पै दिवाली नेड़े आती जाती है सारा समान भी मैं मंगा लिया सी अभिजोत के डैडी तो मैं क्या भी वर्तों के मैं समान भी लिया दे फल फ्रूट सारा लियाता से उन्होंने तो हम मैं वर्त रखना सी सवेरे उठ के तो सारी तैयारी की थी। मेरे च भी मार ही दिनी है कम तो कर ही निबड़ूगा गंद बाला वज्जा पै वेड़े च भी साढ़े तो फिर आंटी आए ना शुरू रात ही रख दिया मैं तो कुवारी होंगी भी आपदा भाबिया के नाल वर्त रखती होंगी सी तो मैनू तो इन्ना ही चा है ना भी मैं तो वर्त रखना सवेरे बाला ही चा आएगा मैं तो आखी आँदी सी मैं तो सवेरे वर्त रखना अच्छे सारा का टोटली काम नमेड़ दिया आंटी मैं तो पत्ते डके जे बाले होए पाया पानी दिनी है कट्ठे सफाई भी धक्के जे नाल ही करदी आ चज्जना हुंदी तां है नहीं गी रह नहीं दिनी आ पैनी आ गोलियां लैके अच्छा फिर तू सारा काम कर लिया है दिवाली सफाइया सफुइया सारिया कर लिया है हाँ। साड़ी तो कुछ नहीं करती उत्थे जा झूठा पाई रखती है हाँ। ल एक चेता करा तो तू मैनू वरत दा भी मैं वरत रखना मैं तो ऐम नहीं सी याद भी करूँ हाँ। मैं भी जाके पुछदी हाँ साड़ी नू तू नी वरत रखना बह जाती आंटी चाह पी के जा ना बस हूँ मैं पुछदी हूँ की करा तीन चार दिन हो गए चक्कर आई जाते बाला बुरा हाल है शरीर त्या जमा टुटिया पाया कसे काम कुम जी नहीं करता गा उतो काम सारा करने वाला पाया साफ सफाई ਉਹਨਾਂ ਦੀ ਬਹੂ ਨੇ ਤਾਂ ਕਰਵਾ ਚੌਥ ਦੀਆਂ ਸਾਰੀਆਂ ਤਿਆਰੀਆਂ ਕਰ ਲਈਆਂ ਸਾਡੀ ਨੂੰ ਵੇਖਾਂ ਪਤਾ ਨਹੀਂ ਕੀਤਾ ਕੁਛ ਕਿ ਨਹੀਂ ਕੀਤਾ ਉਹਨੂੰ ਤਾਂ ਖਣੀ ਯਾਦ ਵੀ ਨਹੀਂ ਹੋਣਾ ਇਹਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਕਰਵਾ ਚੌਥ ਲੱਥਾ ਉਹ ਪਈ ਹੈ ਪੁੱਛਾਂ ਵੀ ਕੁੜੇ ਕੋਈ ਟਾਈਮ ਪਤਾ ਹੈ ਕਰਵੇ ਦਾ ਕਿ ਨਹੀਂ ਪਤਾ ਉਹਨਾਂ ਦੀ ਬਹੂ ਨੂੰ ਤਾਂ ਕਿੰਨਾ ਚਾਅ ਹੈ ਕਰਵੇ ਦਾ ਪਤਾ ਨਹੀਂ ਇਹ ਤਾਂ ਕਾਹ ਤੋਂ ਪਈ ਹੈ ਇਹਨੂੰ ਪੁੱਛਾਂ ਵੀ ਕਾਹ ਤੋਂ ਪਈ ਹੈ ਕੁੜੇ ਰਾਜਵਿੰਦਰ ਮੰਮੀ ਕੀ ਹੈ ਕੁੜੇ ਕੀ ਗੱਲ ਪਈ ਹੈ ਕੋਈ ਕੰਮ ਨਹੀਂ ਸੀ ਕਰਨਾ दिवाली आउंदी जांदी कोई सफाई सफुई कर लैंदी मम्मी मेरा तो ना चित जा नहीं ठीक चक्कर जिहा आई जांदे बाला बुरा हाल आ खणी तां ब्लड घट आह गोलियां जिहड़ियां सीगियां मैं तां लैके पई आ बाला बुरा हाल होया पिया चक्कर ही आई जांदे चल कर ला राम फिर मैं ना दूजा अड्डे ते हो के आउणी आ 10 मिनट तू घर दा ध्यान रखी चंगा चंगा मम्मी हां चल मैं पैसे चक ला चल चंगा राजू तो ध्यान रखी चंगा मम्मी मैं चल वे मना उठ के बैठा मम्मी भी पता नहीं किधर उठ गई जे पई रही तो नींद आ जूगी कम वेखा उठ के
मम्मी जी तुसी जो मर्जी सोची जाओ पर मैं इत्थों वर्त नहीं रखा जाना ना मैं कदे अगे रखा ते मैं इन्होंने अंत विश्वास ना ही विश्वास रख दी है ते मैं इत्थों ना तो रखा जाना ते ना मैं कदे रखा की आई अंध विश्वास वाली सारिया बहुआ रख दया आंढ गुआढ़ सारिया ने वर्त रखना तू क्यों नहीं रखना गा फिर की हो गया जे एक दिन बीमार होगी तो वर्त तो तेन रखना ही पेगा ले मेरा तो अगे नहीं चेत ठीक उतो मम्मी ने होर पंगा पाता कहती वर्त रख मैं इतों तो नहीं रखा जाना वर्त चल वे मना वेनी है की बनता ला मैं केड़े वेले दी उठी हजे तिकर नहीं उठी नाले मैं रात आके पई वे भाई तड़के करवा चौथ था तो वेले ना उठ खड़ी है जाके देखा पई है महाराणी बनी मारा आवाज भी उठ खड़ कुड़े करवा चौथ ना तो ला ओ पई है महाराणी बनी कुड़े राजविंदर कुड़े राजविंदर उठ चार बज गए तेन मैं तड़के अठा सी रात आठा सी तड़के टाइम ना उठ खड़ी चल उठ करवा चौथ है तू उठी क्यों ना मम्मी मेरी तो ना नींद भी नहीं पूरी हुई सिर दुखी जाता है मैं इतों नहीं वर्त रखा जा आए कि मैं तू वर्त रखना लिया आपके कपड़े तेना नहाया मैं तेरे वास्ते सरगी का समान तैयार कर दी हाँ रखना नहीं तू वर्त महाराणी ने चल वेमना होवा त्यार मेरा तो अगे नहीं सिर दुखना हटदा तड़के तड़के खाता मैं तो पता नहीं भी नहीं वर्तों च भी करी का की होंगे की मैं वर्त रखूंगी तो की मैं करूंगी रब ही रख आ चल जो कुछ होगा फिर वेखी जाऊगी हम पता तो नहीं फिर आपे मम्मी दस दूगी भी की करना ओनू तो पता ही होगा जी कही जाती है भी वर्त रख ला वर्त रख ला आ ला पत्तू खा ला ये फिर जी ये समान होंगे वर्तों का वर्त रखन तो पहला आप सारा कुछ खा पी लेना है तो फिर खाएंगे ढाई बजे खा लिया हाँ जी मम्मी जी खा लिया चल हूँ आई करी ये खा के सारी दिहाड़ी होर नहीं पानी धानी पीना गा चंगा शाम तिकर लै उठ तां क्या हो जा तैयार ते नाले तैयार होके दवा दब ते काम करना चादर चूदर धोन वाली दिवाली की सफाई करनी है सारी उठ के ते काम लग जा
ਤਿਆਰ ਬਿਆਰ ਹੋ ਕੇ ਉਧਰ ਆਪਣੇ ਗੱਡੀ ਵਾਲੇ ਚ ਸਾਰੇ ਗੰਦ ਵੱਜਿਆ ਪਿਆ ਤੇ ਉੱਠ ਕੇ ਉਧਰੋਂ ਸਾਰੀ ਸਫਾਈ ਸਫੂਈ ਕਰ। ਮੰਮੀ ਜੀ ਕੱਲ ਮੈਂ ਤੂੰ ਤਾਂ ਥੱਲੋਂ ਸਫਾਈ ਕਰਨ ਲੱਗੀ ਸੀਗੀ ਤੇ ਉੱਥੇ ਨਾ ਭੂੰਡ ਲੱਗੇ ਪਏ ਆ ਵਾਲੇ ਵੱਡੇ ਤੇ ਉਹ ਮੈਂ ਤਾਂ ਕਰਕੇ ਨਹੀਂ ਕੀਤੀ ਸਫਾਈ, ਨਹੀਂ ਤਾਂ ਮੈਂ ਕੱਲ ਕਰ ਦੇਣੀ ਸੀ ਉੱਥੇ। ਕੋਈ ਨਹੀਂ ਭੂੰਡਾਂ ਦਾ ਹੱਲ ਵੀ ਕਰ ਲਾਂਗੇ ਤੇ ਤੂੰ ਉੱਠ ਕੇ ਅੰਦਰਾਂ ਦੀ ਸਫਾਈ ਕਰ ਪਹਿਲਾਂ। ਚਲੋ ਠੀਕ ਆ ਮੰਮੀ ਜੀ ਕਰਦੀ। ਹਾਏ ਹਜੇ ਤਾਂ ਐਵੇਂ ਵੀ ਕੁਛ ਨਹੀਂ ਹੋਇਆ, ਮੈਨੂੰ ਤਾਂ ਭੁੱਖ ਲੱਗੀ ਪਈ ਆ। ਉੱਤੋਂ ਆਪਾਂ ਡਲੀੜਿਆਂ ਦੀ ਆਖਤੀ ਵੀ ਇਹ ਧੋਦੇ ਵੀ ਬੰਦਾ ਕਿਸੇ ਤੇ ਤਰਸ ਹੀ ਖਾ ਲਵੇ, ਜ਼ਰੂਰੀ ਅੱਜ ਹੀ ਵਰਤ ਰਖਾਉਣਾ ਸੀਗਾ ਤੇ ਅੱਜ ਹੀ ਲੀੜਾ ਲੱਤਾ ਧੋਣਾ ਸੀ, ਕੱਲ੍ਹ ਨੂੰ ਕਿਹੜਾ ਦਿਨ ਨਹੀਂ ਚੜ੍ਹਨਾ ਸੀਗਾ। ਬਾਹਲਾ ਤੰਗ ਕਰਦੀ ਆ ਮੰਮੀ ਮੈਨੂੰ ਤਾਂ, ਮੈਨੂੰ ਲੱਗਦਾ ਹੱਥਾਂ ਤੱਕ ਮੈਂ ਊਂ ਡਿੱਗ ਪਊ ਚੱਕਰ ਖਾ ਕੇ। ਪਹਿਲੀ ਵਾਰ ਤਾਂ ਆਂਟੀ ਔਖਾ ਹੀ ਲੱਗਦਾ ਹੈਗਾ ਰੱਖਣਾ, ਚੱਲ ਕੋਈ ਨੀ ਹੌਲੀ ਹੌਲੀ ਗਿੱਝ ਜੂਗੀ ਰੱਖਣਾ, ਆਪੇ ਲੱਗ ਜੂਗੀ ਫਿਰ। ਹਾਂ ਬਸ ਆਂਟੀ ਹੁਣ ਇਹਨੂੰ ਕੁਛ ਨਾ ਖਾਣ ਪੀਣ ਦੇਈ, 2 ਵਜੇ ਨਾ ਫਿਰ ਕਹਾਣੀ ਸੁਣ ਜਾਣਾ ਤੂੰ, ਉਦੋਂ ਮੈਂ ਸਾਡੇ ਨਾਲ ਚੱਲੀ ਤੇ ਹੁਣ ਕੁਛ ਨੀ ਖਾਣਾ ਨਾ ਪੀਣਾ, ਪਾਣੀ ਵੀ ਨੀ ਪੀਣਾ ਗਾ ਹੁਣ ਤਾਂ। ਅੱਛਾ ਹਾਂ 2 ਵਜੇ ਤੂੰ ਸਾਡੇ ਨਾਲ ਚੱਲੀ ਤੇ ਫਿਰ ਆਪਾਂ ਕਹਾਣੀ ਸੁਣ ਕੇ ਆਵਾਂਗੇ ਤੇ ਉਦੋਂ ਬਸ ਪਾਣੀ ਪੀਣਾ ਚਾਹੇ ਆਪਦਾ, ਉਦੋਂ ਕੋਈ ਘੁੱਟ ਦੁੱਧ ਦੀ ਪੀ ਲੂਗੀ, ਫਿਰ ਮੈਂ ਗਾਂਹ ਦੀ ਗੱਲ ਫਿਰ ਦੱਸ ਦੂੰਗੀ। ਸਾਡੇ ਤਾਂ ਆਪ ਤੜਕੇ ਇਹਨੇ ਹੀ ਕੀਤਾ ਸਾਰਾ ਕੰਮ ਧੰਦਾ ਤੇ ਤੜਕੇ ਉੱਠ ਕੇ ਇਹਨੇ ਸਮਾਨ ਤਿਆਰ ਕਰਤਾ ਸੀ, ਮੈਂ ਵਰਤ ਰੱਖਣਾ ਸੀ ਨਾ। ਹਾਂ ਚੱਲ ਆਂਟੀ 2 ਵਜੇ ਹੁਣ ਤਿਆਰ ਰਿਹੋ, ਫਿਰ ਆਪਾਂ ਜਾਣਾ ਵੀ ਹੈ ਨਾ ਕਹਾਣੀ ਸੁਣਨ। ਚੱਲ ਬਹਿ ਜਾ ਬਹਿ ਜਾ, ਮੈਨੂੰ ਚੱਲ ਰਹਿੰਦੀ ਨੀ ਆਂਟੀ, ਹੁਣ ਮੈਂ ਪੈਨੀ ਆ ਜਾ ਕੇ ਆਰਾਮ ਕਰਨਾ ਬਿੰਦ ਝੱਟ, ਕਿਉਂ ਵਰਤ ਰੱਖਿਆ ਕਰਕੇ ਨਾ ਤੇ ਬਾਹਲੀ ਵੀਕਨੈਸ ਜੀ ਆਈ ਪਈ ਆ ਅੱਜ ਵਰਤ ਰੱਖਿਆ ਕਰਕੇ। ਅੱਜ ਮੈਂ ਤਾਂ ਤੜਕੇ ਦਾ ਕੋਈ ਕੰਮ ਨਹੀਂ ਕੀਤਾ ਗਾ, ਇਹਨਾਂ ਨੇ ਕੀਤਾ ਜਿਹੜਾ ਕਰਨਾ ਸੀ ਮਾੜਾ ਮੋਟਾ, ਫਿਰ ਵਰਤ ਰੱਖੇ ਦੇ ਵਿੱਚ ਕੁਛ ਐਂ ਵੀ ਹੋ ਜਾਂਦਾ ਨਾ, ਭੁੱਖਿਆਂ ਨੂੰ ਵੀ ਐਂ ਜੇ ਹੋ ਜਾਂਦਾ, ਮੈਂ ਤਾਂ ਕੋਈ ਕੰਮ ਨਹੀਂ ਕੀਤਾ। ਚੱਲ ਆਂਟੀ ਚੰਗਾ ਫਿਰ ਚੱਲਾਂ। ਚੱਲ ਚੰਗਾ ਪੁੱਤ ਚੱਲ। ਪਿਆਸ ਲੱਗੀ ਪਈ ਆ, 11 ਵੱਜ ਗਏ, ਪਾਣੀ ਵੀ ਨੀ ਪੀਤਾ, ਇੱਕ ਜਿਹੜੀਆਂ ਗੋਲੀਆਂ ਖਾਧੀਆਂ, ਕਾਲਜੇ ਤੇ ਸਾੜ ਪਾਈ ਜਾਂਦੀਆਂ, ਨਾਲੇ ਇੱਥੇ ਰੜਕੀ ਜਾਂਦੀਆਂ, ਕਿੱਥੇ ਸਾਰਾ ਦਿਨ ਲੰਘੂਗਾ, ਮੇਰਾ ਤਾਂ ਕੋਈ ਹਾਲ ਨੀ। ਹਾਏ ਤੋਂ ਸਾਰਾ ਦਿਨ ਪਿਆ, ਹਜੇ ਪਤਾ ਨਹੀਂ ਕਦੋਂ ਪਾਣੀ ਪੀਣ ਦੇਊਗੀ। ਭਾਂਡੇ ਮਾਂਜਾ ਹੁਣ ਭਰਿਆ ਪਿਆ, ਰਾਖੀ ਆ ਵਰਤ ਨਾ ਨਾ ਕਰਦੀ ਨੇ, ਚੱਲ ਵੇਖ ਕੇ ਤਾਂ ਆਵਾਂ ਕੀ ਕਰਦੀ ਹੈ, ਕੱਲ ਵੀ ਪੈ ਗਈ ਸੀ, ਅੱਜ ਵੀ ਵੇਖਾਂ ਕਿਤੇ ਅੰਦਰ ਜਾ ਕੇ ਪੈ ਤਾਂ ਨਹੀਂ ਗਈ। ਭਾਂਡੇ ਤਾਂ ਧੋਤੇ ਗਏ, ਹਾਏ ਤਾਲਵਾ ਸੁੱਕਿਆ ਪਿਆ, ਜੀ ਕਰਦਾ ਪਾਣੀ ਪੀ ਲਾ, ਪੀ ਲੈਣੀ ਆ, ਇੱਥੇ ਕਿਹੜਾ ਨਵੇਂ ਹੈਗੇ ਆ, ਪਾਣੀ ਦਾ ਕੀ ਹੁੰਦਾ, ਐਵੇਂ ਅੰਤ ਵਿਸ਼ਵਾਸਾਂ ਚ ਮੈਂ ਤਾਂ ਵਿਸ਼ਵਾਸ ਰੱਖਦੀ ਨੀ। ਇਹਨੂੰ ਕੀ ਹੁੰਦਾ, ਕੀ
दस ला मुड़ा की है की हो गया मम्मी जी चक्कर आ गए कुछ नहीं हुंदा गा की हो गया आंटी की हो गया पंजी चक्कर हुंदा ना चल दे पाजे ले दस ले चल मंजे ओहो चल पा मंजे ते खनकी हो गया ला दो घंटे नाल पर ले आंटी पानी ले आन पानी पिया जे लकड़े है की आनी है नहीं पियाना पानी इने चल बात नहीं पूरा हुंदा कुछ नहीं हुंदा आंटी ए टाइम ही अपने मना दे वही मैं के तू पानी ले आन पानी पिया जे कोई नहीं ना भैन मैं नहीं मत तोड़ दंदी नहीं आंटी जरा वैसे रखना ही नहीं सी चाहती फिर मजबूर नहीं किसी करीदा हुंदा गा ਐਵੇਂ ਮਜਬੂਰ ਕਰਕੇ ਨਾ ਮੈਂ ਤਾਂ ਤੜਕੀ ਵੇਖ ਗਈ ਸੀ ਜਦੋਂ ਇਹ ਕੱਪੜੇ ਧੋਈ ਜਾਂਦੀ ਸੀ ਮੈਂ ਖਾ ਲੈ ਤਾਂ ਬੋਲੀ ਨਹੀਂ ਗਈ ਤੇ ਇਹ ਤੋਂ ਕਿੱਥੇ ਰੱਖਿਆ ਜਾਣਾ ਵਰਤ ਮੈਂ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਫਿਰ ਤੂੰ ਆਂਟੀ ਅੱਜ ਇਹਨੂੰ ਕੱਪੜੇ ਨਾ ਇੰਨੇ ਧਵਾਉਂਦੀ ਪਾਣੀ ਪਿਆ ਦੇ ਕੋਈ ਨਹੀਂ ਲੈ ਮੈਂ ਨਹੀਂ ਪਿਆਉਣ ਦੇਣਾ ਇਹਨੂੰ ਪਾਣੀ ਮੈਂ ਨਹੀਂ ਬਾਤ ਤੋੜਨ ਦੇਣਾਗਾ ਇਹਨੂੰ ਐਂ ਕਿਵੇਂ ਨਹੀਂ ਪਿਆਉਣ ਦਿੰਦੀ ਪਾਣੀ ਮੈਂ ਲਿਆਉਣੀ ਆ ਪਾਣੀ ਮੈਂ ਪਿਆਉਣੀ ਆ ਇਹਨੂੰ ਨਾ ਮੈਂ ਨਹੀਂ ਪਿਆਉਣ ਦੇਣਾ ਕੁਛ ਨਹੀਂ ਹੁੰਦਾ ਪਾਣੀ ਪੀਣ ਨੂੰ ਕੀ ਹੁੰਦਾ ਕੁਛ ਨਹੀਂ ਹੁੰਦਾ ਲੈ ਭੈਣੇ ਪਾਣੀ ਪੀ ਤੂੰ ਲੈ ਬੁੜੇ ਉਹੀ ਗੱਲ ਕਰਤੀ ਹੈ ਲੈ ਹਲਾ ਹੜ ਭੈਣੇ ਤੇਰਾ ਬਹੁਤ ਬਹੁਤ ਧੰਨਵਾਦ ਨਹੀਂ ਤਾਂ ਅੱਜ ਖਣੀ ਮੈਨੂੰ ਕੀ ਹੋ ਜਾਣਾ ਸੀਗਾ ਮੈਂ ਤਾਂ ਭੈਣੇ ਧੰਨਵਾਦ ਹੈਗਾ ਹੀ ਆ ਮੈਂ ਤੜਕੇ ਆਈ ਵੀ ਸੀ ਤੇ ਉਹਨਾਂ ਮੈਂ ਆਂਟੀ ਨੂੰ ਗੱਲੀ ਬਾਤੀ ਸਮਝਾ ਕੇ ਵੀ ਗਈ ਮੈਂ ਆਖਿਆ ਆਂਟੀ ਮੈਂ ਤਾਂ ਅੱਜ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਕੀਤਾ ਸੀਗਾ ਤੇ ਤੂੰ ਉਹਦੋਂ ਕੰਮ ਲੱਗੀ ਪਈ ਸੀ ਜੇ ਆਂਟੀ ਆਪਾਂ ਨਾ ਵਰਤੇ ਨੂੰ ਪਹਿਲੀ ਵਾਰ ਰਖਾਇਆ ਸੀ ਤੁਸੀਂ ਅੱਜ ਇਹਨੂੰ ਕੰਮ ਨਹੀਂ ਸੀ ਕਿਸੇ ਲਾਉਣਾ ਪਹਿਲੀ ਵਾਰ ਵਰਤ ਰੱਖਿਆ ਸੀ ਕਿਉਂ ਮੈਂ ਤਾਂ ਨਿੱਕੀ ਹੁੰਦੀ ਰੱਖਦੀ ਹਾਂ ਮੈਨੂੰ ਕੀ ਹੋਣਾ ਸੀ ਮੈਂ ਤਾਂ ਗਿੱਜੀ ਵੀ ਸੀ ਇਹਨੇ ਪਹਿਲੀ ਵਾਰ ਰੱਖਿਆ ਸੀਗਾ ਫਿਰ ਤੁਸੀਂ ਇਹਨੂੰ ਮਜਬੂਰ ਨਹੀਂ ਸੀ ਇੰਨਾ ਕਰਨ ਨਾਲੇ ਫਿਰ ਤੁਸੀਂ ਜੇ ਰਖਾ ਹੀ ਲਿਆ ਸੀ ਵਰਤ ਫਿਰ ਤੁਸੀਂ ਕੰਮ ਨਾ ਅੱਜ ਕਰਾਉਂਦੇ ਇਹਨੂੰ ਅੱਜ ਵਿਹਲੀ ਰਹਿਣ ਦੇਣਾ ਸੀਗਾ ਫਿਰ ਤਾਂ ਹੀ ਤਾਂ ਆਂਟੀ ਇਹਦਾ ਆਹ ਹਾਲ ਹੋਇਆ ਕਿਸੇ ਨੂੰ ਮਜਬੂਰ ਨਹੀਂ ਕਰੀਦਾ ਹੁੰਦਾ ਚੱਲ ਕੋਈ ਨਹੀਂ ਪੁੱਤ ਗਲਤੀ ਵੀ ਹੋਗੀ ਜੇ ਅਗਲਾ ਮਨ ਤੋਂ ਰੱਖਣਾ ਚਾਹੁੰਦਾ ਵਰਤੋਂ ਤਾਂ ਰੱਖ ਲੇ ਨਹੀਂ ਉਹਦਾ ਜੀ ਕਰੇ ਤਾਂ ਰੱਖੇ ਨਹੀਂ ਜੀ ਕਰਦਾ ਨਾ ਰੱਖੇ ਕਿਸੇ ਨੂੰ ਮਜਬੂਰ ਸਾਡਾ ਮਕਸਦ ਕਿਸੇ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ ਕਰਵਾ ਚੌਥ ਇੱਕ ਪਵਿੱਤਰ ਤਿਉਹਾਰ ਹੈ ਜਿਸ ਵਿੱਚ ਔਰਤਾਂ ਆਪਣੇ ਪਤੀ ਦੀ ਲੰਮੀ ਉਮਰ ਲਈ ਵਰਤ ਰੱਖਦੀਆਂ ਨੇ ਤੇ ਪੂਰੇ ਦਿਨ ਲਈ ਅੰਨ ਜਲ ਨੂੰ ਤਿਆਗ ਦਿੰਦੀਆਂ ਨੇ ਪਰ ਇਸ ਵਰਤ ਲਈ ਸਾਨੂੰ ਕਿਸੇ ਨੂੰ ਮਜਬੂਰ ਨਹੀਂ ਕਰਨਾ ਚਾਹੀਦਾ ਕਿਉਂਕਿ ਹਰ ਇੱਕ ਦੀ ਆਪਣੀ ਸੋਚਣ ਸ਼ਕਤੀ ਹੁੰਦੀ ਹੈ ਅਸੀਂ ਕਿਸੇ ਨਾਲ ਧੱਕਾ ਕਰਕੇ ਦੂਸਰੇ ਦੀ ਸੁੱਖ ਜਾਂ ਭਲਾਈ ਨਹੀਂ ਪ੍ਰਾਪਤ ਕਰ ਸਕਦੇ ਬਟ ਉਹਦੇ ਹੀ ਦੂਸਰੇ ਪਾਸੇ ਜੇਕਰ ਇਹ ਵਰਤ ਕੋਈ ਆਪਣੇ ਮਨ ਨਾਲ ਰੱਖਣਾ ਚਾਹੁੰਦਾ ਹੈ ਤਾਂ ਉਸਦਾ ਪੂਰਾ ਸਾਥ ਵੀ ਦੇਣਾ ਚਾਹੀਦਾ ਹੈ ਉਸ ਨੂੰ ਫਾਲਤੂ ਵਿੱਚ ਤੰਗ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਉਸਦੇ ਮੂਹਰੇ ਵਾਰ ਵਾਰ ਵੱਖੋ ਵੱਖਰੇ ਪਕਵਾਨ ਲੈ ਕੇ ਆਉਣੇ ਚਾਹੀਦੇ ਨੇ ਤੇ ਨਾ ਹੀ ਉਸ ਤੋਂ ਕੋਈ ਭਾਰੀ ਕੰਮ ਕਰਵਾਉਣਾ ਚਾਹੀਦਾ ਹੈ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਐਂਡ ਨਾਲ ਹੀ ਚੈਨਲ ਨੂੰ